सिद्धू साहब, अज की हालात ने इस वेल्ले पंजाब दे, क्योंकि लगातार तस्वीर है जी वो बदलती जा रही है, हालांकि देश के दे अंकड़ा जो कि स्टेबल होंगे नजर आ रहा, पर पंजाब की स्थिति है? देखो पंजाब का भी परसों तक कल कट गई है, परसों 9,85,000 आया, लेकिन एक भी 8,500 या 9,10,000 की गल नहीं, गलता भी कल साढ़े मौत का अंकड़ा काफ़ी अप रहा है, 1,95,000 दुखदाई खबर हैगी। पर मैं एक जो फील्ड के जाकर देखा कि असी बहुत जो शहरी लोग ने वो सारे इस गल समझ चुके, जी वैक्सीन हैगी है बड़ी कारगर हैगी है, तो ये लगाने के बहुत ज़्यादा फायदे ने। पर जो पेंडू देहाती एरिया है उत्थे ज़्यादा लोगों को गुमराह किया जाता है, तो या फिर लोगों के एक इदा की भावना है कि वो वैक्सीन नहीं लगा चाहते। ईवन जो वैक्सीन लगा जो सिस्टम वाला जो अभी जाके कैंप भी लाने, मैं एक मेरे हल्के का पिंड है ना चंडीगढ़ के बिल्कुल जड़ के हैगा कि उत्थे तकरीबन 21 बंदे पॉजिटिव आए, 3-4 मौत उत्थे हुई, तो जो मैं पूरे पिंड का सर्वे सैंपलिंग कराई 21 बंदे पॉजिटिव पाए गए। वो लोग जो असी नैक्सट डे वैक्सीनेशन वास्ते पिंड बंदे भेजा, सिर्फ 45 बंद वैक्सीन लगी, जी कि बड़ी जी लोगों को पता नहीं क्यों इस गल की घबराहट है। जो कि शहर के असी कैंप लाने 300-300 बंदा 400-400 बंदा, ईवन शाम को वैक्सीन खत्म हो जाएगी पर लैन नहीं टूटी, भी ये जी चीज़ है ना, ये भावना लोगों की अंदर है, यू दूर करने वास्ते आप सारे प्रेस में भी लोगों भी प्लस जो साढ़े NGO वगैरह बनी जाते हैं एक हमला मान दिया ता कि असं पंजाब के लोगों को जागरूक करके वैक्सीन लवा लैन, तो असी गरंटी करते हैं कि पंजाब जो डैथ रेट भी घट जूगा, प्लस साढ़े लोग सिक्योर हो जाएंगे। अज अमरीका 85% लोगों ने भी वैक्सीन लवा ली, तो अमरीका ने कई जगह से मास्क पाने को भी मना करता है, लोगों ने मास्क पाने की भी बड़ी एक मैं कहना भी अच्छी दवाई है, तो इन जल्दी जो लाया जाए जो लगवाया जाए तो बस। वैक्सीन का की स्टेटस है तुहाडे कोल? वैक्सीन फिर जो पूरी भी नहीं आ रही, हालात है इन्हें जो लोग लवाते भी है तो असं कहना भी असं पिंड 200 भेज दें, 200 भेज दें तो उत्थे जो 45 लगते हैं तो गलत गल हैगी है, लेकिन वैक्सीन तो हर को आज पर शॉर्टेज वैक्सीन भी बहुत हैगी है। शॉर्टेज क्यों हैगी? क्योंकि साडा जो शहरी खेतर लोगों असी कम से कम पिंड परसेंटेज घट हैगी है, तो शहर के तो 99% हैगी है, तो असं वो छेती काम कर लाँगे जो थोड़े को वैक्सीन पूरी। हूँ कोटा कितना अवेलेबल है? बहुत थोड़ा है मेरे ख्याल से, वो तो वो जो अज ना आई तो सा शाम तक नहीं नवी आ रही है जी। अब उन्होंने शड्यूल बना के दिता है, वो अच्छे 11 तरीक 15 तक शड्यूल है, वो जिनी है वो सब देखे, लेकिन वो सारा कुछ सरदा नहीं, सा 40,000 ही पर डे की जी बनती है जो शड्यूल बनाया है, पर सानू घट्टो घट्ट भी 2 लाख तो मिनिमम चाहिए पर डे। जी 30 लाख डोज का ऑर्डर तुम्हें किया होने पद्धर से वह की स्टेटस है? 1 लाख डोजेज आई हैं, वो असं जी हाल जो कंस्ट्रक्शन वर्कर ने लेबर वर्ग रजिस्टर ने उन्होंने असं लाना शुरू किया है, अज वगैरह 3.5 लाख बंदा ने कोई मैसेज भी जा रहा कि फटाफट लगा के तुम भी अपने आप अपना रोग मुक्त कराओ ताकि अगला थोड़ा जीवन वधिया होगी। प्लस असी कल एक होर चेंज की है कि जो उनके परिवार ने उन्होंने नाम किया। ऑक्सीजन का की स्टेटस है सिद्धू साहब? ऑक्सीजन का स्टेटस ज्यों दी त्यों हैगा जी, तो असी सारे हीले वसीले वरत के अपना एक कहते बुत्ता सार रहे हैं, पंजाबी की गल है, गंडा घसार रहे हैं, पर यह नहीं कि सारा कोई सरप्लस ऑक्सीजन। सेंटर तो कितनी आ रही है जी? सेंटर का स्टेटस की है? सेंटर का वही स्टेट 600 मीट्रिक टन का जी, मोदी साहब ने परसों कोई प्रोमिस किया, 300 मीट्रिक टन देंगे पाडे की, जो सब 300 मीट्रिक टन देंगे ने तो साड़ी मिला के 330-332 हो सा थोड़ा जहा असी स्मूथ हो सकते हैं, लेकिन वो भी पूरी नहीं, क्योंकि जिस तरह अंकड़ा बढ़ता है तो ऑक्सीजन डिमांड बढ़ जाएगी, क्योंकि अगर असी अप्रैल के अखीर की गल करिए तो उदो तुहाडे कोले 3,000 के आस पास मरीज ऑक्सीजन पर सी, अज तुहाडे कोले 10,000 के नेड़े ऑक्सीजन पर आ, तो फिर तो मांग बहुत वधी है तुहाडी। अज दे रेट दे विच लेवल 2 ते बहुत ज़्यादा मिल रहे हैं, जिहड़ा कि बड़ा चिंता का विषय है, और उन्होंने सारा ऑक्सीजन चाहिए हुई वेंटिलेटर का बहुत लास्ट स्टेज आके जरूरत पड़ी है, पर लेकिन ऑक्सीजन सब तो बड़ा हथियार है ਜਿਹੜਾ ਬੰਦਾ ਪੋਜ਼ਿਟਿਵ ਹੈ। ਐਨਐਚਐਮ ਨੂੰ ਲੈ ਕਿੰਨੀ ਹੈ? ਕਿਉਂਕਿ ਤੁਸੀਂ 1 ਲੱਖ ਵੈਕਸੀਨ ਦੇ ਨਾਲ 18 ਪਲੱਸ ਦੀ ਡਰਾਈਵ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਫੇਸ 3 ਹੈ। ਉਹ ਅਸੀਂ ਕੈਟਾਗਰੀ ਵਾਈਜ਼ ਕੀਤੀ ਹੈ, ਪਹਿਲਾਂ ਜਿਹੜਾ ਲੇਬਰ ਜਿਹੜੇ ਵਿਚਾਰੇ ਬਹੁਤ ਗਰੀਬ ਲੋਕ ਨੇ ਜਿਹੜੇ ਆਪਣੀ ਮਦਦ ਨਹੀਂ ਕਰ ਸਕਦੇ, ਉਹਨਾਂ ਨੂੰ ਅਸੀਂ ਲਾਇਆ ਤਾਂ ਕੰਮ ਕਰਦੇ ਹਾਂ, ਲੋਕਾਂ ਦਾ ਕੰਮ ਨਾ
ਸਿੱਧੂ ਸਾਹਿਬ, ਐਨ ਐਚ ਐਮ ਦਾ ਮਾਮਲਾ ਹਾਲੇ ਵੀ ਲੱਗਦਾ ਕਿ ਫਿਰ ਵਿੱਚ ਫਸਿਆ ਹੋਇਆ, ਕਿਉਂਕਿ ਬੇਸ਼ੱਕ ਕੱਲ੍ਹ ਜ਼ਿਆਦਾਤਰ ਮੁਲਾਜ਼ਮਾਂ ਨੇ ਜੁਆਇਨ ਕਰ ਲਿਆ ਸੀ, ਪਰ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਸ਼ਾਇਦ ਤੁਸੀਂ ਮੌਕਾ ਵੀ ਨਹੀਂ ਦਿੱਤਾ ਅਤੇ ਉਹਨਾਂ ਨੂੰ ਤਾਂ ਨੌਕਰੀ ਤੋਂ ਫਾਰਗ ਕਰ ਦਿੱਤਾ ਗਿਆ। ਅੱਜ ਕੁਛ ਬੰਦੇ ਸਾਡੇ ਉੱਥੇ ਹੌਸਪੀਟਲ ਜਾਣਾ ਸ਼ੁਰੂ ਹੋਏ ਨੇ, ਕੰਟੈਕਟ ਕਰ ਰਹੇ ਨੇ, ਲੇਕਿਨ ਜਦੋਂ ਅਸੀਂ ਉਹਨਾਂ ਨੂੰ 3 ਦਿਨ ਤੋਂ 4 ਦਿਨ ਤੋਂ ਅਪੀਲ ਕਰਦੇ ਆ ਰਹੇ ਸੀ ਭਾਈ ਜੁਆਇਨ ਕਰ ਲਓ, ਕਿਉਂ ਨਹੀਂ ਕੀਤਾ? ਜਦੋਂ ਹੁਣ ਮੈਕਸੀਮਮ ਬੰਦੇ ਜੁਆਇਨ ਕਰਕੇ, ਜਿਹੜੇ ਕੁਛ ਬੰਦੇ ਜਿਹੜੇ ਸੀਗੇ, ਜਿਹੜੇ ਇਨੋਸੈਂਟ ਬੰਦੇ ਸੀ, ਉਹ ਵਿਚਾਰੇ ਇਸ ਵਾਸਤੇ ਉਹਨਾਂ ਲੀਡਾਂ ਦੇ ਵਿਚਾਰੇ ਮਾਰੇ ਗਏ। ਲੇਕਿਨ ਮੈਂ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਜਿਹੜੀਆਂ ਪ੍ਰੈਸਾਂ ਨੂੰ ਅੰਡਰਟੇਕਿੰਗ ਲੈ ਕੇ, ਉਸ ਤੋਂ ਬਾਅਦ ਤੁਸੀਂ ਮੈਨੂੰ ਇਕੱਠਾ ਕਰਕੇ ਕੰਪਾਇਲ ਕਰੋ ਡਾਟਾ ਸ਼ਾਮ ਦਾ ਕਿੰਨਾ ਵੱਧਦਾ, ਉਸ ਤੋਂ ਸ਼ਾਮ ਨੂੰ ਤੁਸੀਂ ਜਿਵੇਂ। ਯਾਨੀ ਤੁਸੀਂ ਜਿਹੜੇ ਮੁਲਾਜ਼ਮਾਂ ਨੂੰ ਟਰਮੀਨੇਟਰ ਇੱਕ ਤਰ੍ਹਾਂ ਦੇ ਨਾਲ ਕਰ ਦਿੱਤਾ ਗਿਆ, ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ, ਉਹਨਾਂ 'ਤੇ ਮੁੜ ਵਿਚਾਰ ਕਰੋਗੇ? ਉਹ ਇੱਕ ਵਾਰੀ ਦੁਬਾਰਾ ਉਹਨਾਂ 'ਤੇ ਵਿਚਾਰ ਕੀਤਾ ਜਾ ਰਿਹਾ? ਬੱਚਿਆਂ ਦੀ ਜੋਬ ਦੇ ਖਿਲਾਫ ਨਹੀਂ ਹੈਗਾ, ਮੈਂ ਬੱਚਿਆਂ ਨੂੰ ਜੋਬ ਦੇਣੀ ਚਾਹੁੰਦਾ, ਲੇਕਿਨ ਕੁਛ ਲੋਕ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਹੜੇ ਕਿ ਉਹ ਸਾਰਾ ਸਾਡਾ ਮਾਹੌਲ ਖਰਾਬ ਕਰਦੇ ਨੇ। ਪਰ ਉਹਦੇ ਨਾਲ ਅੱਜ ਹਾਲਾਤ ਇਹ ਨਹੀਂ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਕੋਈ ਰਿਸਕ ਲਈਏ ਜਿਹਦੇ ਨਾਲ ਸਾਡੇ ਬੰਦੇ ਪੇਸ਼ੈਂਟ ਨੂੰ ਨੁਕਸਾਨ ਹੋਵੇ, ਅਤੇ ਜੇਕਰ ਉਹ ਬੰਦੇ ਸਿਆਣੇ ਹੁੰਦੇ ਤਾਂ ਸਰਕਾਰ ਵੱਲੋਂ ਅਪੀਲ ਵੀ ਗਈ, ਸਰਕਾਰ ਵੱਲੋਂ ਉਸ ਨੂੰ ਬਗੈਰ ਸੁਪਰਵਾਈਜ਼ ਨੋਟਿਸ ਵੀ ਗਏ, ਉਹਨੂੰ ਇਮੀਡੀਏਟ ਜੁਆਇਨ ਕਰਨਾ ਚਾਹੀਦਾ। ਹੁਣ ਤੁਸੀਂ ਮੌਕਾ ਦੇ ਰਹੇ ਹੋ, ਅਸੀਂ ਮੈਂ ਅੱਜ ਜਿਹੜਾ ਅੱਜ ਜਿਹੜੇ ਸਾਰੇ ਜੁਆਇਨ ਕਰ ਦੇਣਗੇ, ਅੰਡਰਟੇਕਿੰਗ ਦੇ ਦੇਣਗੇ, ਲਿਖ ਕੇ ਦੇ ਦੇਣਗੇ, ਸੰਕਰਮਣ ਵੋ ਫੈਲ ਰਹਾ। ਡੈਥ ਰੇਟ ਜੋ ਹੈ, ਕੇਂਦਰ ਸਰਕਾਰ ਕੀ ਰਿਪੋਰਟ ਆਈ ਹੈ ਕਿ 3.2.63 ਜੋ ਹੈ ਰੇਸ਼ੋ ਹੈ ਡੈਥ ਰੇਟ ਕੀ, ਤੋ ਕਿਆ ਵਜ੍ਹਾ ਇਸਕੇ ਪਿੱਛੇ ਆਪ ਮਾਨਤੇ ਹੈ? ਦੇਖੋ, ਲੋਕਾਂ ਦਾ ਲੇਟ ਹੋਸਪਿਟਲ ਆਉਣਾ, ਲੋਕਾਂ ਦਾ ਲੇਟ ਟ੍ਰੀਟਮੈਂਟ ਲੈਣਾ, ਲੋਕਾਂ ਦਾ ਘਰ ਬੈਠ ਕੇ ਜਿਹੜਾ ਆਪਣੇ ਜਿਹੜੇ ਉੱਨੀ ਮਹਿਕੀਮ ਖਤਰੇ ਜਾਣ ਤੋਂ ਜਿਹੜੇ ਗੁਣੀਆਂ ਦੇ ਲੈਕਸ ਜਾਂਦੇ ਨੇ, ਪਿੰਡਾਂ 'ਚ ਖਾਸ ਕਰਕੇ ਜਿਹੜੇ ਸਾਡੇ ਆਰ ਐਮ ਪੀ ਡਾਕਟਰ ਬੈਠੇ ਨੇ, ਜਾਂ ਉਹਨੂੰ ਟਾਈਫਾਇਡ ਸਮਝ ਕੇ ਗੁਣੇ ਦੇ ਜਾਂਦੇ ਨੇ, ਜਦੋਂ ਕਿ ਉਹਨੂੰ ਨਮੂਨੀਆ ਹੁੰਦਾ, ਉਹਦਾ ਸਿਟੀ ਸਕੈਨ ਨਹੀਂ ਕਰਵਾਇਆ ਜਾਂਦਾ, ਉਹਦਾ ਸੈਂਪਲ ਨਹੀਂ ਕਰਵਾਏ ਜਾਂਦੇ, ਅਤੇ ਜੇਕਰ ਫਸਟ ਡੇ ਆ ਕੇ ਉਹ ਬੰਦੇ ਆਪਣਾ ਆਪਣਾ ਸੈਂਪਲ ਦੇ ਕੇ ਟੈਸਟ ਕਰਵਾ ਲੈਣ, ਤਾਂ ਮੈਂ ਗਰੰਟੀ ਕਰ ਸਕਦਾ ਕਿ ਬੰਦੇ ਨੂੰ ਇਹ ਪ੍ਰੋਬਲਮ ਆ ਹੀ ਨਹੀਂ ਸਕਦੀ। तो जो किसान बैठे हैं वहाँ पर आंदोलन में, उनके साथ भी जोड़ के देखा जा सकता है इसको, कि इसकी वजह से भी जो है कोरोना गांव में संक्रमण फैल रहा है? मैं उस कारण ना मैं सहमत नहीं है कि जी उत्ते तो उत्ते लोग बीमार हों, उत्ते लोग बीमार हों तो उत्ते भी कोई भी हो गए, लेकिन उत्ते जो प्रिकॉशन रह रहे हैं तो उन्होंने कोई हो नहीं, लेकिन मैं उन्होंने भी यही अपील करूँगा भी तुम कानून जो कोई सिम्पटम है वो भी जो मर्जी आ कर सरकारी तौर पर अपना ਚਾਹੇ ਪੰਜਾਬ ਭਵਨ ਦਿੱਲੀ ਜਾ ਕੇ ਵੀ ਆਪਣਾ ਸੈਂਪਲ ਦੇ ਸਕਦੇ ਨੇ, ਅਤੇ ਉਦੋਂ ਬਾਅਦ ਪੰਜਾਬ ਜਾ ਕੇ ਵੀ ਟੈਸਟ ਕਰਵਾ ਸਕਦੇ ਨੇ, ਕਿ ਜੋ ਕਹਿਣ ਦਾ ਅਸੀਂ ਉੱਥੇ ਵੀ ਜਾ ਕੇ ਕਰੂੰ ਤਿਆਰ। ਸਰ, ਚੰਡੀਗੜ੍ਹ ਕੇ ਜੋ ਰਾਜਪਾਲ ਉਹਨਾਂ ਨੇ ਕਿ ਪੰਜਾਬ ਸਰਕਾਰ ਜੋ ਹੈ ਵੋ ਆਕਸੀਜਨ ਨਹੀਂ ਦੇ ਰਹੀ ਹੈ ਪੀ ਜੀ ਆਈ ਕੋ, ਤੋ ਕਿਤਨਾ ਆਪ ਉਨਕਾ ਜੋ ਇਲਜ਼ਾਮ ਲਗਾਏ ਉਨਕੋ ਕਿਤਨਾ ਸਹੀ ਮਾਨਤੇ ਹੈਂ? ਹਮਾਰੇ ਪਾਸ ਤੋ ਖੁਦ ਕੇ ਪਾਸ ਨਹੀਂ ਹੈ ਭਈਆ, ਦੇਗਾ ਤੋ ਬਹੁਤ ਜਿਸਕੇ ਪਾਸ ਖੁਦ ਕੇ ਪਾਸ ਹੈਗਾ, ਹਮਾਰੇ ਕੋਲ ਹੈ ਜੇ ਤਾਂ ਖੁਦ ਮੰਗਦੇ ਆ। ਪੀ ਜੀ ਆਈ ਨੂੰ ਆਕਸੀਜਨ ਦੇਣਾ ਕੋਈ ਇਹਦੇ ਐਲੋਪੈਟ ਸੈਂਟਰ ਗੌਰਮੈਂਟ ਕਰਦੀ ਹੈ, ਸੈਂਟਰ ਗੌਰਮੈਂਟ ਨੇ ਇਕੱਲੇ ਪੀ ਜੀ ਆਈ ਨੂੰ ਸਾਰੇ ਪੰਜਾਬ ਨੂੰ ਐਲੋਪੈਟ ਕਰਨਾ, ਜਿਹੜੇ ਰਾਜਪਾਲ ਹੈਗੇ ਪੰਜਾਬ ਦੇ ਵੀ ਰਾਜਪਾਲ, ਉਹਨਾਂ ਨੂੰ ਪੰਜਾਬ ਦੀ ਸਥਿਤੀ ਬਾਰੇ ਵੀ ਚੰਗੀ ਤਰ੍ਹਾਂ ਨੌਲੇਜ ਹੋਣੀ, ਪੰਜਾਬ ਦੀ ਕਿੰਨੀ ਡਿਮਾਂਡ ਹੈ, ਕਿੰਨੀ ਅਸੀਂ ਸਪਲਾਈ ਦੇ ਰਹੇ ਹਾਂ, ਅਤੇ ਉਹ ਜਿਹੜਾ ਗੈਪ ਆ ਪੂਰਾ ਦਾ ਸੈਂਟਰ ਗੌਰਮੈਂਟ ਨੇ ਕਰਨਾ, ਉਸ ਚਾਹੇ ਸਾਡਾ ਅਸੀਂ ਤਾਂ ਪੀ ਜੀ ਤਾਂ ਸਾਡੇ ਪੇਸ਼ੈਂਟ ਨੇ, ਪੀ ਜੀ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ ਸਾਰੇ ਪੇਸ਼ੈਂਟ ਹੈਗੇ ਨੇ, ਉਹ ਵੀ ਇੰਨੇ ਸਾਰੇ ਸਿਟੀਜ਼ਨ ਹੈਗੇ ਨੇ, ਅਤੇ ਉਹ ਸੈਂਟਰ ਗੌਰਮੈਂਟ ਨੂੰ ਬਗੈਰ ਕਿਸੇ ਵਿਤਕਰੇ ਤੋਂ ਪੰਜਾਬ ਦੀ ਵੀ ਡਿਮਾਂਡ ਪੂਰੀ ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ। ਸਿੱਧੂ ਸਾਹਿਬ, ਇਸ ਤੋਂ ਹਟ ਕੇ ਜੇ ਪੰਜਾਬ ਕਾਂਗਰਸ ਦੀ ਰਾਜਨੀਤੀ ਦੀ ਗੱਲ ਕੀਤੀ ਜਾਵੇ, ਕਾਫੀ ਜ਼ਿਆਦਾ ਗਰਮਾਈ ਹੋਈ ਹੈ, ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਜਿਹੜਾ ਮੇਰੇ ਮੈਂ ਕੋਲ ਮਾਹੌਲ ਬਹੁਤ ਗਰਮ ਹੈ, ਮੈਂ ਤਾਂ ਹਾਲੇ ਏਸੀ ਨੂੰ ਠੰਡਾ ਕਰਨਾ ਹੀ ਬਹੁਤ ਹੈ, ਕਿਉਂਕਿ 3 ਮੰਤਰੀਆਂ ਨੇ ਹਾਈਕਮਾਂਡ ਨੂੰ ਲੈਟਰ ਲਿਖਿਆ। ਮੈਂ ਤੁਹਾਨੂੰ ਕੁਛ ਸਪਸ਼ਟ ਕਰਨਾ ਚਾਹੁੰਦਾ, ਜੇ ਕਿਸੇ ਬੰਦੇ ਨੂੰ ਕਿਸੇ ਨਾਲ ਮੱਤ ਭੇਜਣੇ ਤਾਂ ਉਹ ਹਾਈਕਮਾਂਡ ਦਾ ਪਲੇਟਫਾਰਮ ਹੈਗਾ, ਉਹ ਕਲੀਅਰ ਕਰ ਸਕਦਾ ਓਪਨਲੀ। ਇਸ ਵੇਲੇ ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਮਨ ਸਮਝਦੇ ਹੋਏ ਪੰਜਾਬ ਦੇ ਲੋਕਾਂ ਨੂੰ ਜਾਨ ਬਚਾਉਣ ਦੀ ਸਾਨੂੰ ਬਾਰੇ ਗੱਲ ਕਰਨੀ ਚਾਹੀਦੀ ਹੈ, ਇਹ ਸ਼ਾਸਤਰ ਗਲਤ ਗੱਲ ਕੀਤੀ। ਤੁਹਾਨੂੰ ਵੀ ਕਿਸੇ ਮੀਟਿੰਗ ਲਈ ਸੱਦਾ ਆਇਆ ਸਰ, ਬਰਗਾੜੀ ਬੇਅਦਬੀ ਨੂੰ ਲੈ ਕੇ ਜਾਂ ਫਿਰ ਡਰੱਗਸ ਮਾਮਲੇ ਨੂੰ ਲੈ ਕੇ? ਮੈਂ ਤਾਂ ਆਪਣੇ ਕੰਮ 'ਚ ਮਸਤ ਹਾਂ ਮੈਡਮ, ਜਿੱਦਾਂ ਸਿੱਧੂ ਸਾਹਿਬ, ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਸਨ ਪਿਛਲੀ ਵਾਰ ਜਦੋਂ ਮਿੰਨੀ ਲੋਕਡਾਊਨ ਲਗਾਇਆ ਗਿਆ, ਕੀ ਉਹਨਾਂ ਦੇ ਸਕਾਰਾਤਮਕ ਰਿਜ਼ਲਟ ਆ ਰਹੇ ਹੈ ਜਾਂ ਫਿਰ ਸੰਪੂਰਨ ਲੋਕਡਾਊਨ ਦੀ ਜ਼ਰੂਰਤ ਮਹਿਸੂਸ ਹੋਵੇਗੀ ਪੰਜਾਬ ਦੇ ਵਿੱਚ? ਦੇਖੋ, ਗੱਲ ਤਾਂ ਹੈਗੀ ਕਿ ਮੈਂ ਤਾਂ ਪਹਿਲੇ ਦਿਨ ਵੀ ਕਿਹਾ ਸੀ ਵੀ ਤੁਸੀਂ ਲਾ ਲਓ, ਲੇਕਿਨ ਸਾਡੇ ਐਕਸਪਰਟ ਸੀਗੇ ਸਾਡੇ ਉਹ ਸੀਗੇ,
ਉਹਨਾਂ ਸਾਰਿਆਂ ਨੇ ਫਿਰ ਜੋ ਸਾਰਾ ਸੁਨੇਹਾ ਦੇਖਿਆ ਪੰਜਾਬ ਦੇ ਲੋਕਾਂ ਦਾ ਜਿਹੜੇ ਜਿਹੜੇ ਮਜ਼ਦੂਰ ਲੋਕ ਸੀ ਰਹਿਣ ਤੋਂ ਮੌਤ ਰਹਿੰਦੇ ਸੀ ਉਹਨਾਂ ਦੇ ਬਾਰੇ ਵਿਚਾਰ ਕਰਕੇ ਇੰਡਸਟਰੀ ਵੀ ਜਿਹੜੀ ਹੈ ਇਹ ਸਾਰਾ ਫੈਸਲਾ ਲੈ ਗਿਆ ਇਹਦੇ 'ਤੇ ਹਰ ਹਫ਼ਤੇ ਵਿਚਾਰ ਕਰਨ ਦਾ ਹੁੰਦਾ ਜਿਹਦੇ ਕੋਈ ਜ਼ਰੂਰਤ ਪਊ ਤਾਂ ਸਰਕਾਰ ਸੋਚ ਸਕਦੀ ਹੁਣ ਕੀ ਲੱਗਦਾ ਸਰ ਲਗਾਉਣ ਦੀ ਜ਼ਰੂਰਤ ਹੈਗੀ ਸੰਪੂਰਨ ਲੋਕਡਾਊਨ ਤੁਹਾਨੂੰ ਲੱਗਦਾ ਦੇਖੋ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਜੇ ਅਸੀਂ ਸਾਨੂੰ ਆਕਸੀਜਨ ਵਗੈਰਾ ਸਭ ਕੁਛ ਪੂਰਾ ਹੋ ਜਾਂਦਾ ਫਿਰ ਸਾਡਾ ਕੰਮ ਬਿਨਾਂ ਲੋਕਾਂ ਨੂੰ ਚੱਲ ਸਕਦਾ ਲੇਕਿਨ ਮੈਂ ਤੁਹਾਡੇ ਰਾਹੀਂ ਵੱਡਾ ਜਿਹੜੀ ਮੇਰੀ ਕੁਐਸਚਨ ਆਪਣਾ ਅਪੀਲ ਮੇਰੀ ਇਹ ਹੈ ਕਿ ਉਹ ਸਾਰੇ ਬੰਦੇ ਜਿਹਨੂੰ ਮਾੜਾ ਵਿੱਚ ਕਾਮ ਵੀ ਹੈ ਨਾ ਛਿੱਕ ਵੀ ਆਉਂਦੀ ਆ ਅਤੇ ਉਹ ਜਾ ਕੇ ਸੈਂਪਲ ਦਿੰਦਾ ਤਾਂ ਕਿ ਅਸੀਂ ਇਨੀਸ਼ੀਅਲ ਸਟੇਜ ਦੇ ਉੱਤੇ ਲੋਕਡਾਊਨ ਲਾਉਣ ਦੀ ਜ਼ਰੂਰਤ ਨਾ ਪਵੇ ਅਸੀਂ ਜਿਹੜਾ ਉਹਨੂੰ ਜਿਹੜੀ ਸਰਟੀਫਿਕੇਟਾਂ ਮਿਲੀਏ ਅਤੇ ਆਪਣੇ ਘਰ ਬੈਠ ਕੇ ਇਲਾਜ ਕਰ ਕੁਛ ਲੋਕ ਜਿਹੜੇ ਕਿ ਪੋਜ਼ਿਟਿਵ ਹੈਗੇ ਨੇ ਲੇਕਿਨ ਇਹ ਸਿਮਟੋਮੈਟਿਕ ਨੇ ਉਹ ਇਹ ਮੰਨਦੇ ਨਹੀਂ ਮੰਨਣ ਨੂੰ ਕਿਹਾ ਨਹੀਂ ਅਸੀਂ ਸਾਨੂੰ ਪੋਜ਼ਿਟਿਵ ਨਾ ਆਇਆ ਉਹ ਬੰਦੇ ਜ਼ਿਆਦਾ ਸਪਰੈਡ ਕਰ ਰਹੇ ਨੇ ਜਿਹੜਾ ਕਿ ਗੱਲ ਸਿਰ ਸਰ ਇੱਕ ਚੀਜ਼ ਇੱਕ ਜਿਹੜੀ ਨਵੀਂ ਵੈਕਸੀਨ ਰੂਸ ਤੋਂ ਆਈ ਹੈ ਸਪੁਤਨਿਕ ਵੀ ਤਾਂ ਕੀ ਤੁਹਾਡਾ ਉੱਧਰ ਵੀ ਫੋਕਸ ਹੈਗਾ ਉਹਦੇ ਬਾਰੇ ਪਤਾ ਕਰਵਾ ਰਹੇ ਹੋ ਵੀ ਕਿ ਸ਼ਾਇਦ ਉਹ ਜ਼ਿਆਦਾ ਇਫੈਕਟਿਵ ਹੋਵੇ ਤਾਂ ਮੈਡਮ ਡਾਕਟਰ ਕੰਗ ਹੈਗੇ ਨੇ ਉਹਨਾਂ ਨੇ ਸਾਡੇ ਐਡਵਾਈਜ਼ਰ ਨੇ ਕਿ ਉਹ ਉਸ ਚੀਜ਼ 'ਤੇ ਕੰਮ ਕਰ ਰਹੇ ਨੇ ਉਹਨਾਂ ਨੇ ਕਿਹਾ ਵੀ ਹਾਲੇ ਉਹਨਾਂ ਦੇ ਇੱਕ ਅੱਧਾ ਟੈਸਟ ਜਿਹੜਾ ਇੰਡੀਆ 'ਚ ਹੋਣਾ ਬਾਕੀ ਹੈ ਜੇ ਉਹ ਟੈਸਟ ਵਾਈਜ਼ ਨਹੀਂ ਅਪਰੂਵ ਹੋ ਜਾਂਦਾ ਤਾਂ ਜਿੰਨੀ ਸਾਨੂੰ ਵੈਕਸੀਨ ਬਾਹਰੋਂ ਚੰਗੀਆਂ ਪਲੇਟਫਾਰਮ 'ਤੇ ਮਿਲਦੀ ਹੈ ਸਾਨੂੰ ਸਾਰੀ ਲੈ ਕੇ ਫਟਾਫਟ ਪੰਜਾਬ 'ਚ ਜਿਸ ਤਰ੍ਹਾਂ ਕੰਮ ਕਰਨਾ ਚਾਹੀਦਾ ਫਿਲਹਾਲ ਤੁਹਾਡਾ ਫੋਕਸ ਕੋਵਿਸ਼ੀਲਡ 'ਤੇ ਹੈ ਕੋਵਿਸ਼ੀਲਡ 'ਤੇ ਕੋਵੈਕਸੀਨ 'ਤੇ ਕਿਉਂਕਿ ਜਦੋਂ ਸਾਨੂੰ ਸਪੁਤਨਿਕ ਜਿਹੜੀ ਹੈਗੀ ਆ ਉਹਨੂੰ ਅਲਾਓ ਕਰ ਦੇਣਗੇ ਆਪਣਾ ਜਿਹੜਾ ਡਾਕਟਰ ਦਿੱਲੀ ਦਾ ਹੈਗਾ ਸਾਡੀ ਕੋਈ ਰੇਸ਼ਨ ਲੈਬ ਹੈਗੀ ਆ ਤਾਂ ਉਹ ਉਸ ਨਾਲ ਲਾਉਣਾ ਹੀ ਬਣਾਂਗੇ ਹੱਕ ਤੇ ਸੱਚ ਦੀ ਖਬਰ ਲਈ ਲਾਈਕ ਤੇ ਸਬਸਕ੍ਰਾਈਬ ਕਰੋ ਪੰਜਾਬ ਦਾ ਨੰਬਰ 1 ਡਿਜੀਟਲ ਨਿਊਜ਼ ਚੈਨਲ ਦ ਫੈਕਟ ਨਿਊਜ਼।